ਸੋਨੇ ਦੀਆਂ ਡੰਡੀਆਂ ਲਿਆ ਦੇ ਤੇ ਕੰਨਾਂ ਵਿੱਚ ਪਾ ਦੇ ਮੈਂ ਤੇਰੇ ਕੁਰਬਾਨ ਸੋਨਿਆ ਮੈਂ ਤੇਰੇ ਕੁਰਬਾਨ ਸੋਨਿਆ ਬੀਬੀ ਰਾਜਾਨੀ ਜਿਹਨਾਂ ਬੱਚਾ ਹੁਕਮਾਇਆ ਤੇ ਕੱਢੀ ਗਈ ਚੜ੍ਹਦੀ ਕਲਾ ਵਿੱਚ ਸਿੱਖਿਆ ਏ ਗੋਡੇ ਟੇਕ ਕੇ ਲਾਣ ਦਾ ਖੱਟ ਦੇਣਾ ਇੱਕ ਮਰੇ ਤੇ ਜਮ ਹਜ਼ਾਰ ਪੈਂਦਾ ਗਿਣ ਕੇ ਵੇਖ ਲੋ ਗਿਣਤੀ ਵਿੱਚ ਘੱਟ ਦੇਣਾ ਜਦੋਂ ਤੱਕ ਨਾ ਆਪਣੀ ਜਿੱਤ ਹੋਵੇ ਰੱਤੂ ਪੈਰ ਮੈਦਾਨ ਚੋਂ ਮਰਨਾ ਧਰਮ ਤੋਂ ਕੌਮ ਦੀ ਸ਼ਾਨ ਹੁੰਦੀ ਤੇ ਨਿੱਤ ਮਰਦੇ ਨੇ ਲੋਕ ਹਜ਼ਾਰ ਮੀਆਂ ਜਿਹੜੇ ਮਰਦੇ ਨੇ ਕੌਮ ਦੀ ਸ਼ਾਨ ਖਾਤਰ ਲੋਕੀ ਕਰਦੇ ਨੇ ਸਦਾ ਸਤਿਕਾਰ ਮੀਆਂ ਮੱਖਣ ਲੋਹਾਰ ਆਖੇ ਸੱਚੀ ਗੱਲ ਤੇ ਸਦਾ ਦੇ ਫੁੱਲ ਚੜ੍ਹਦੇ ਝੂਠੀ ਗੱਲ ਜਵਾਨ ਚੋਂ ਕੱਢੀਏ ਨਾ ਲੋਕੋ ਆਪਣੇ ਹੱਥੀ ਰੁੱਖ ਲਾ ਕੇ ਸ਼ਾਹ ਮਾਣ ਕੇ ਉਸ ਨੂੰ ਵੱਢੀਏ ਨਾ ਰੱਤੂ ਆਪਣੇ ਨਿੱਚ ਸਵਾਰਥਾਂ ਲਈ ਠੱਗੀ ਮਾਰ ਕੇ ਕਿਸੇ ਨੂੰ ਠੱਗੀਏ ਨਾ ਵਤਨ ਕੌਮ ਲਈ ਜੋ ਸੂੜੀ ਚੜ੍ਹਦੇ ਉਹ ਹੁੰਦੇ ਲੋਕ ਨਗੀਨੇ ਵਿੱਚ ਮੈਦਾਨ ਦੇ ਡੱਟ ਕੇ ਲੜਦੇ ਤੇ ਗੋਲੀ ਖਾਬੜ ਸੀਨੇ ਦੁਸ਼ਮਣ ਦਾ ਸਿਰ ਵੱਢ ਕੇ ਮੁੜਦੇ ਭਾਵੇਂ ਲੱਗ ਜਾਣ ਸਾਲ ਮਹੀਨੇ ਮੋੜ ਬੰਗੜਾ ਜੋ ਕੌਮ ਨਾਲ ਕਰਨ ਗਦਾਰੀ ਉਹ ਹੁੰਦੇ ਲੋਕ ਕਮੀਨੇ ਉਹ ਹੁੰਦੇ ਲੋਕ ਕਮੀਨੇ ਉਹ ਹੁੰਦੇ ਲੋਕ ਕਮੀਨੇ ਉਹੀ ਆਵਾਜ਼ ਉਹੀ ਅੰਦਾਜ਼ ਮੇਰੀ ਕਿੰਨੀ ਮਹੀ ਸੀ ਸੁਬਹ ਜੋ ਅੱਜ ਕੇ ਜਕਾਰਾ ਬੁਲੰਦ ਕਰੀਏ ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਆਓ ਜੀ ਜਾਣੇ ਗੱਲਾਂ ਨਾ ਪੜ੍ਹਦੇ ਹੋਏ ਸ਼ੁਰੂਆਤ ਕਰੀਏ ਆਓ ਜੀ
सो जो बोले सो मेरे मैं सतगुरु रविदास महाराज जी की जयकारा सच्चियां सरकारा का बोल साचे दरबार की जयकारा बाबा पीर नगज्जा जी बोल साचे दरबार की सजिदा देवी हाजरी थोड़ी बची है लगा के चलिए भर के चलिए भूल करे बहुत गलतियां हो गई होनी अपने बच्चे समझ के जान बच्चे समझ के माफ कर देना सो जय गुरुदेव धन गुरुदेव जय पीर जय भर जय मस्ता दी थैंक यू थैंक यू बहुत बहुत धन्यवाद जी बेबी गिन्नी भाई जी क्योंकि महापुरशा पास बेबी गिन्नी भाई जी का मान सम्मान बहुत बहुत धन्यवाद क्योंकि जिते बेबी गिन्नी भाई जी ने वॉइस ऑफ दुआबा अवार्ड और वॉइस ऑफ जबलंधर अवार्ड कौम की थी होर भी बहुत सारे अवार्ड होते ठीक है जी जितना कि हट्टी टीवी से स्पैशल दिल्ली बुलाया गया और जिन्हें कि कल ही दिल्ली तो आए बहुत बहुत धन्यवाद होर भी संगत पासों बहुत सारा माण सारों अज के इस मेले की द्वारा फिर बेबी गिन्नी भाई म्यूजिकल फैमिली वालों समुद्र की गहराइयों से बरकत की ऊंचाइयों तक जय छतरिया गोटा तेरे हम चंडिया कदमा भी चफियार आने वाली टेप का शंगारी गीत बना है और दाता की रहमत कभी निवाची हुई तो बहुत सारा प्यार दाता के कदमा भी मिलना और ताकि चरणा भी मिलना है और हुक्म जरा गौर करना छतारिया गोटा तेरे हमें चंडिया लूला नौक जा छतारिया गोटा तेरे हमें चंडिया लूला नौक जा छतारिया गोटा तेरे हमें चंडिया लूला हर वेले याद कर दी Thank you.
आशिक सरकार के नाम तो बहुत सारा नाम बहुत सारा प्यार तह दिलो शुक्रिया का। और सकरा पिंड तो इंद्र जी सरकार दाता के कदमों साझा सलाम करने वास्ते पहुंचे हैं, इस महफल के पहुंचे हैं जी। ए आखिर कि उन्होंने कदमों में हाजिरी ये साढ़े एक जै बोल के उत्ते इस महफल के पहुंचे हैं, इन्होंने कदमों मैं साझा सलाम करती हाँ जी। आगे सलाम करता है कि मेरा सजदा लख करोड़ वारी इन फकरा ते फनकारा नू बिस्मिल्ला कहा सुहान अल्लाह तक के खास खुदा दे यारा नू नमस्कार सत श्री अकाल। इस महफल दे दिलदारा नू नूर मेलिया फजर महमदी गल लग के बेड़े बहारा नू तो ईरा दा आगमन होया है तो साढ़े आप चंगे है तो ही मिट्टी आवाज ऐली दा कराना मैडम रवीना रूबी और दाता के कदमों में इन्होंने चरणों के बहुत सारा प्यार बहुत सारा नाम तय दिलो शुक्रिया का। और मेरी हाथ जोड़ के बेनती जिनी सकन खड़ी है दाता के कदमों में बैठ के हाजिरी करनी है क्योंकि दाता का जिन्ना भी सत्कार कर लिया उन्ना थोड़ा अपने वास्ते इन्होंने वलिया के कदमों में हर एक दिल की तमन्ना पूरी हो जानी है। अपनी जगह पर बैठना मेरी हाथ जोड़ के देखती है कि बैठ के दाता के कदमों में आप हाजिरी पानी है नौ गजे पीर के कदमों में हर एक दिल की तमन्ना पूरी हो जाएगी। Let's go.
दरबार की जय एक बार ग्रुप के नाल ही ताड़ी लाओ सब तो बाद जो ग्रुप लगना बहुत दाता के कदमों में उन्होंने हाजिरी बनी बड़े अच्छे सत्कार है सारे भी दाता के कदमों में हाजिरी लगी है मैं पी ले मस्त बलंगा
हर एक शह मिल जाती है दाता के कदमों में जो शरदा के नाल बैठे हुए हैं। ਤੇਰੇ ਨਾਲ ਹੀ ਉਹ ਤੇਰੇ ਸੱਜੇ ਖੱਬੇ ਮਸਤ ਸਹਾਈ
सरकारा कुलविंदर कादरी कादरी घराने महफल के पहुंचे है। इन्हों तो रहमत हुई सी वंग इन्हों तो मैनू मिली सी और मैनू महफलों के बहुत सारा प्यार मिले इन्हों की करम निवाजी हुई। एक बार सारिया ने खुल के ताड़ी लो सरकारा के नाल और इस महफल के पहुंचे इन्हों के कदमों में मैं सजदा सलाम करती हाँ कि देखो उस गीत को मैं गा रहे थी जिस गीत उत्ते इन्हों की मोहर लगी है और बहुत सारे इन्हों के कदमों में मैनू प्यार मिले। हाँ जी आओ जी जरा घराने प्रतापरे तो नौ गजा की इच्छा तारी सरकार के दरबार तो उस दरबार तो इतने सजदा कदम के नौ गजे पीते देखो कैसे वो कर्मा वाले होंगे जिन्हें सरकार दुरा लग जाए कंधे शाही लग जाए तो उन्होंने कदमों के अपनी हाजरिया और इन्हों के महफलों शरीर के महफलों सजदा सलाम कर दी। हाँ जी आओ जी मौका मिले और दाता के कदमों में बहुत सारा प्यार दोनों का जोड़ा राती मेल का।
ਜਸਪਾਲ ਜੀ ਸਿੱਟ ਕੇ ਨਹੀਂ ਜਾਣੇ, ਇਹ ਨੋਟ ਸਿੱਟਣ ਵਾਲੀ ਚੀਜ਼ ਨਹੀਂ ਜੀ। ਸੋ ਬਹੁਤ ਸਾਰਾ ਮਾਣ, ਬਹੁਤ ਸਾਰਾ ਪਿਆਰ ਮੇਰੇ ਵੀਰ ਜਸਪਾਲ ਜੀ। ਸੋ ਬਿੱਟੂ, ਆਸ਼ੂ, ਕੋਮਲ, ਨਿੱਕੂ ਭਾਅ ਜੀ, ਸਨੀ ਅਤੇ ਬੱਬੂ ਭਾਅ ਜੀ ਦੋਵੇਂ ਸੰਗੇ ਭਰਾ ਨੇ ਜਿਹੜੇ ਸਾਰਿਆਂ ਫਕੀਰਾਂ ਦੀ ਸੇਵਾ ਕਰ ਰਹੇ ਨੇ ਇਧਰਲੇ ਪਾਸਿਓਂ। ਸੋ ਬਾਕੀ ਹਜ਼ਰਤ ਗੱਜ਼ਾ ਪੀਰ ਤੇ ਬਾਬਾ ਈਸ਼ਾਨ ਅਲੀ ਸਰਕਾਰ, ਜਿਨ੍ਹਾਂ ਦੇ ਇਸਲਾਨਾ ਜੋੜ ਦੇ ਜੋੜਨ ਦੇ ਸਿਲਸਿਲੇ 'ਚ ਇਹ ਮੇਲਾ ਲੱਗਿਆ ਹੈ ਕਿ ਹਰ ਮੇਲੇ ਦੇ ਵਿੱਚ ਨਵੇਂ ਨਵੇਂ ਬੰਦੇ ਗਾਂਹ ਤੇ ਗਾਂਹ ਜੁੜਦੇ ਨੇ ਅਤੇ ਉਹ ਜੋੜ ਮੇਲਾ ਬਣ ਜਾਂਦਾ, ਕਿਉਂਕਿ ਸਰਕਾਰਾਂ ਦਾ ਕਰਮ ਹੋਇਆ ਅਤੇ ਸਾਡਾ ਗੁਰੂ ਵੀ ਅੱਜ ਇਸ ਮੇਲੇ ਨਾਲ ਜੁੜਿਆ। ਪਹਿਲੀ ਵਾਰੀ ਹਾਜ਼ਰੀ ਭਰ ਰਹੀ ਹੈ ਭੁੱਲਾ ਸਰਿਹਾਲੇ ਵਾਲਾ ਕੇ ਕੁਲਦੀਪ ਬੈਂਡ ਪਾਰਟੀ ਫਗਵਾੜਾ ਤੋਂ ਆਪ ਸਭ ਦੀ ਨਜ਼ਰ ਹੋਇਆ ਔਰ ਮੈਂ ਸ਼ੁਕਰਗੁਜ਼ਾਰ ਹਾਂ ਸਾਡੇ ਸਤਿਕਾਰਯੋਗ ਬਾਬਾ ਜੀ
सुरेंद्र शाह जी जिन्हां की बदौलत तमाम फकीरां दे दीदार होए ने। सो एक बारी आई हुई सारी संगत नूं अपने ग्रुप वालों जी आया कहिंदा होया धन्यवाद करदा आई दे इस मेले की मुबारकबाद दे के नबी को सलाम कहो अली को सलाम, नबी को सलाम कहो अली को सलाम, दुनिया में आए हर बली को सलाम, दुनिया में आए हर बली को सलाम। महफल का श्रृंगार बैठे फकरा फकीरा ताई हाथ जोड़ी आखा पहले सिजदा सलाम में आग्या आशीर्वाद दोवें चीजा मिल जान फिर कोई सुनाने थोनू अगला कलाम में ना ही कोई गुण पले ना ही कोई चज मैनू ना ही कोई खासियत बंदा निरा आम में आ संगतां दे चरना दी धूड़ी बन टैम कटा गौस पाक पीर दे गुलामा दा गुलाम है, गौस पाक पीर दे गुलामा दा गुलाम है। जेडे गौस पाक पीर ग्यारहवीं बारी सरकार नू जानदे ने एक बारी उहनां दे नां ते जोरदार ताड़ी हो जाए तुहाडे वल्लों, क्योंकि ज्यादा समा नहीं, समा पहले ही बहुत शॉर्ट से है। बहुत सारा प्यार बहुत सारा आशीर्वाद फकीर वालों मैं दिलो शुक्र गुजार हाँ कि मस्त वलिया की यह महफल है, मस्त फकीर की महफल है। सो दूर दुराडे तो वक् वक् दरबारों तो आए हुए तमाम फकीर इस महफल का श्रृंगार ने, अजे बहुत सारे होर फकर फकीर पहुँच भी रहे ने। तो लो साडे ग्रुप की पहली हाजरी प्रवान करो जरा एक दूजे के नाल मेल मिलाप है जरा साउंड वाले के नाल साडे ग्रुप का महेश सॉन्ग सर्विस तुहाडी सेवा अपनी कारगुजारी दे रही है। तो साडी पहली हाजरी भुला सरहाले वाला केक कुलदीप एंड पांडी फगवाड़ा वालों एक मिठी जी एक प्यारी जी संगीत धुन के नाल तुहाडी सेवा च होएगी। उस तो बाद वो आवाज़ा तुहाडी नज़र करांगा जिन्हां दा तुहानूं इंतजार है। तो आओ हाजरी सिजदा सलाम प्रवान करो, पेश है एक प्यारी जी ते मिठी जी संगीत धुन के नाल इंतजार है। तो मैं चाहवांगा एक बारी साडे सत्कार योग बाबा जी साईं सुरेंद्र शाह जी जिन्हां दी रहनुमाई च मेला लगे है एक बारी उन्हां दे नां ते जोरदार ताड़ियां ला दिओ। क्या बात है, पहले नालों आवाज सुन गई है ताड़ी। और देखो दो दो सरकारां दी नौकरी कर रहे ने, दो दो सरकारां दी नौकरी, क्या बात है। एक बंदा पुलिस वाला होवे ते दूजी फकीरी मिल जाए सरकारां वल्लों, क्या बातां ने। फिर दो ही चीज़ा सख्त ने, वह भी सख्त उदू भी सख्त, और वो दोवें निभा रहे ने बाखूबी ने, क्योंकि जे इस तरह निभा जाते हैं फिर याद भी उन्होंने ही किया जाता है। कहते झंडे मस्तां दे सदा ही झुलते ने, इन्हां मस्तां की सदा ही जित होवे, वड्डी तो वड्डी मुश्किल भी इन्हां मस्तां दे लई टिच होवे, आ दुनिया लभदी मौला नूं दीदार इन्हां नूं नित होवे, उन्हें दुनियादारी तो की लेना, पर जिहदी मस्तां नाल गल इक होवे, जिहदी मस्तां नाल गल इक होवे, जिहदी मस्तां नाल गल इक होवे। आवाज़ां तुहाडा आशीर्वाद अपनी झोली च पवाउण लई तुहाडे रूबरू हाजिर हो रही ने। ते आओ संगीत दीआं मधुर धुनां दे नाल ओह आवाज़ां तुहाडी सेवा विच पेश करां। ते इक वारी सरकारां दे नां ते फिर ताड़ियां वजाउंदे जाओ इक वारी जोरदार, तुहाडियां खूबसूरत ताड़ियां ते संगीत दीआं मधुर धुनां दे नाल तुहाडी नज़र ने आदरणीय भुला सरहाले वाला के कुलदीप ते बीबा जतिंदर टंकी जी। Thank you.
ਸਕਦਾ ਨਹੀਂ।
ਭੁੱਲਾ ਕਹਿੰਦਾ ਦਿਲ ਦੀ ਗੱਲ ਸੁਣਾਵਾਂ ਰੱਬ ਤੋਂ ਵੱਧ ਕੇ ਰੱਬ ਤੋਂ ਨੇੜੇ ਇਸ ਧਰਤੀ ਤੇ ਮਾਮਾ ਸਿਆਣੇ ਕਹਿੰਦੇ ਨੇ ਜੇ ਜੰਨਤ ਦੇਖਣੀ ਹੋਵੇ ਸਵਰਗ ਦੇਖਣਾ ਹੋਵੇ ਤੇ ਮਾਂ ਪਿਓ ਦੀ ਸੇਵਾ ਕਰਕੇ ਉਹਨਾਂ ਦੇ ਕਦਮਾਂ 'ਚੋਂ ਦੇਖਿਆ ਜਾ ਸਕਦਾ ਸੋ ਪਿਆਰਿਓ ਇਸ ਰਚਨਾ ਤੋਂ ਖੁਸ਼ ਹੋ ਕੇ ਬਹੁਤ ਸਾਰਾ ਪਿਆਰ ਸਾਡੇ ਸਤਿਕਾਰਯੋਗ ਬਾਬਾ ਜੀ ਸੁਰਿੰਦਰ ਸ਼ਾਹ ਜੀ ਔਰ ਹੋਰ ਫਕੀਰਾਂ ਵੱਲੋਂ ਬਹੁਤ ਸਾਰਾ ਪਿਆਰ ਝੋਲੀ ਪਿਆ ਤੈ ਦਿਲੋਂ ਸ਼ੁਕਰ ਗੁਜ਼ਾਰ ਹਾਂ ਸੋ ਬਹੁਤ ਹੀ ਅੱਛੀ ਮਹੇਰ ਸੌਂਡ ਭਾਅ ਜੀ ਦੋਵੇਂ ਮਾਈਕ ਨੇ ਜਿਹੜੇ ਕੋਲ ਡੈਕਸ ਨਾ ਮੇਨ ਹੀ ਰੱਖਣੇ ਨੇ ਹਾਂ ਔਰ ਇਹ ਮੇਨ ਦੀ ਜਗ੍ਹਾ ਅਜੇ ਤਾਂ ਪਲੇਨ ਹੋ ਗਿਆ ਲੱਗਦਾ ਸੋ ਇਹਦੇ ਨਾਲ ਕਈ ਕੁਛ ਹੋਰ ਫੈਸਿਲਿਟੀਆਂ ਉਹ ਵੀ ਦੇ ਦਿਓ ਫਟਾਫਟ ਸੋ ਬਹੁਤ ਹੀ ਅੱਛਾ ਕਾਰਜ ਹੈ ਹਾਂ ਹੁਣ ਫਰਕ ਪੈਂਦਾ ਕੁਛ ਸੋ ਮਿਹਰਬਾਨੀ ਕਿਉਂਕਿ ਮਾਂ ਇੱਕ ਅਜਿਹੀ ਸ਼ਖਸੀਅਤ ਹੈ ਜਿਹਨੇ ਗੁਰੂਆਂ ਨੂੰ ਜਨਮ ਦਿੱਤਾ ਪੀਰਾਂ ਨੂੰ ਜਨਮ ਦਿੱਤਾ ਰਿਸ਼ੀਆਂ ਮੁਨੀਆਂ ਅਵਤਾਰਾਂ ਨੂੰ ਜਨਮ ਦਿੱਤਾ ਯੋਧਿਆਂ ਸੂਰ ਵੀਰਾਂ ਨੂੰ ਜਨਮ ਦਿੱਤਾ ਗੱਲ ਕੀ ਦੁਨੀਆਂ 'ਤੇ ਆਇਆ ਹਰ ਬੰਦਾ ਮਾਂ ਦੀ ਕੁੱਖੋਂ ਜੰਮਿਆ ਕੋਈ ਬੰਦਾ ਇਹ ਚੈਲੇਂਜ ਨਹੀਂ ਕਰ ਸਕਦਾ ਕਿ ਮੇਰੀ ਕੋਈ ਮਾਂ ਨਹੀਂ ਸੀ ਹਰ ਕਿਨੇ ਮਾਂ ਦਾ ਪਿਆਰ ਮਾਣਿਆ ਹਰ ਕਿਨੇ ਮਾਂ ਦੀ ਮਮਤਾ ਮਾਣੀ ਹੈ ਕੋਈ ਇਸ ਤੋਂ ਵਾਂਝਾ ਨਹੀਂ ਜੇ ਇਹ ਗੱਲ ਸੱਚ ਜਪਦੀ ਹੈ ਤੇ ਇੱਕ ਵਾਰੀ ਆਪੋ ਆਪਣੀ ਮਾਂ ਦੇ ਨਾਂ ਤੇ ਜ਼ੋਰਦਾਰ ਤਾੜੀਆਂ ਹੋ ਜਾਣਗੇ ਤੁਹਾਡੇ ਵੱਲੋਂ ਲੈ ਦੇਖੋ ਤਾੜੀਆਂ ਵੱਜੀਆਂ ਵੀ ਨੇ ਭਈ ਇੱਥੋਂ ਜ਼ਿਆਦਾ ਅਜੇ ਤਾੜੀਆਂ ਵਜਾਈਆਂ ਹੀ ਨਹੀਂ ਕਿਉਂਕਿ ਤਾੜੀ ਦੀ ਆਵਾਜ਼ ਤੋਂ ਪਤਾ ਲੱਗ ਜਾਂਦਾ ਹੈ ਸੌਂ ਬਾਬਾ ਜੀ ਨਗੇਸਾ ਵੀਰ ਦੀ ਜਿੰਨੀ ਤਾੜੀ ਦੀ ਆਵਾਜ਼ ਆਈ ਹੈ ਨਾ ਕਿਸੇ ਗਰੀਬ ਦੇ ਘਰ ਰੋਟੀ ਪੱਕਦੀ ਹੋ ਫਿਰ ਰਸੋਈ ਦੇ ਨਾਲੋਂ ਕਿਤੇ ਜ਼ਿਆਦਾ ਆਵਾਜ਼ ਆ ਜਾਂਦੀ ਹੈ ਇਹ ਮਾਂ ਦੇ ਲਈ ਤਾੜੀ ਵੱਜਦੀ ਹੈ ਉਹਦੇ ਲਈ ਆਵਾਜ਼ ਦੇਖੋ ਕਿਆ ਬਾਤ ਹੈ ਉਹ ਮਾਂ ਹੀ ਇੱਕ ਅਜਿਹੀ ਹੈ ਜਿਹੜੀ ਆਪ ਗਿੱਲੀ ਥਾਂ 'ਤੇ ਪੈ ਸਕਦੀ ਹੈ ਪਰ ਔਲਾਦ ਨੂੰ ਹਮੇਸ਼ਾ ਸੁੱਕੀ ਥਾਂ 'ਤੇ ਪਾਉਂਦੀ ਹੈ ਹੈਲੋ ਹੈਲੋ ਚੈੱਕ ਕਰੋ ਹਾਂਜੀ ਸ਼ੇਰਾ ਦੁਆਬੇ ਵਾਲਾ ਉਹਨਾਂ ਨੂੰ ਇੱਕ ਮਾਣ ਸਨਮਾਨ ਦਿੱਤਾ ਜਾਣਾ ਹੈ ਸੋ ਗੁਜ਼ਾਰਿਸ਼ ਹੈ ਉਹ ਮਾਣ ਸਨਮਾਨ ਹਾਸਲ ਕਰਨ ਸ਼ੇਰਾ ਦੁਆਬੇ ਵਾਲਾ ਸੋ ਮਾਂ ਦੀ ਗੱਲ ਕਰ ਰਹੇ ਸਾਂ ਜਿੱਥੇ ਆਪਾਂ ਅੱਗੇ ਤੋਰੀਏ ਤੇ ਕਿਉਂਕਿ ਸਮਾਂ ਤੇ ਕਾਫੀ ਹੋ ਰਿਹਾ ਇੱਧਰ ਮਾਣ ਸਨਮਾਨ ਹੋ ਰਿਹਾ ਤੇ ਤੁਹਾਡੇ ਵੱਲੋਂ ਤਾੜੀਆਂ ਦੇ ਨਾਲ ਪਿਆਰ ਮਿਲ ਜਾਣਾ ਚਾਹੀਦਾ ਜਦੋਂ ਸਾਈ ਜੀ ਮਾਣ ਸਨਮਾਨ ਕਰਦੇ ਹੋਣ ਤਾੜੀਆਂ ਵੱਜ ਜਾਣੀਆਂ ਚਾਹੀਦੀਆਂ ਨੇ ਕਾਫੀ ਹੋ ਚੁੱਕੇ ਪਹਿਲਾਂ ਤੇ ਹੁਣ ਪ੍ਰੋਗਰਾਮ ਅੱਗੋਂ ਤਾਂ ਹੀ ਤੁਰਨਾ ਜਦੋਂ ਇੱਕ ਵਾਰੀ ਤੁਹਾਡੇ ਵੱਲੋਂ ਵੀ ਇਮਾਨਦਾਰੀ ਦਿਖਾਈ ਜਾਵੇ ਇਮਾਨਦਾਰੀ ਮੀਨਸ ਕਹਿੰਦੇ ਨੇ ਗਿੱਟੇ ਗੋਡੇ ਮਲ ਮਲ ਧੋਵੇਂ ਤੇਰੇ ਅੰਦਰੋਂ ਨਾ ਗਈ ਪਲੀਤੀ ਕੰਨਾਂ ਨੂੰ ਹੱਥ ਲਾਏ ਪਹਿਲਾਂ ਫੇਰ ਨਮਾਜ਼ ਤੂੰ ਲੀਤੀ ਤੇਰਾ ਦਿਲ ਖਿਡਾਵੇ ਮੁੰਡੇ ਕੁੜੀਆਂ ਤੂੰ ਸਿਜਦੇ ਕਰੇ ਮਸੀਤੀ ਓਏ ਦੁਨੀਆਦਾਰਾ ਨੋਕਸਾ ਪੀਰ ਦੇ ਨਾਲ ਵੀ ਅੱਜ 420 ਤੂੰ ਕੀਤੀ ਉਹ ਕਿਵੇਂ ਕੀਤੀ ਜੇ ਤਾੜੀ ਨਾ ਵਜਾਈ ਉਹਦੇ ਨਾਲ ਤਾਂ ਚਕਾਰਾ ਨਾ ਬੋਲਿਆ ਪਹਿਲਾਂ ਚਕਾਰਾ ਬੁਲਾਉਣਾ ਫਿਰ ਅਗਲੀ ਗੱਲ ਕਰਦੀ ਪਹਿਲਾਂ ਚਕਾਰਾ ਹੋਣਾ ਚਾਹੀਦਾ ਜ਼ੋਰਦਾਰ ਜੈਕਾਰਾ ਨਗਸਾ ਪੀਰ ਜੀ ਦਾ ਲੈ ਵੀ ਹੁਣ ਗੱਲ ਬਣ ਗਈ ਹੈ ਮੂਰਲੇ ਤੇ ਸਾਰੇ ਬੋਲ ਗਏ ਤੁਸੀਂ ਵੀ ਭਾਈ ਸਾਰੇ ਜਿਹੜਾ ਖਾਤਾ ਖੋਲੋ ਦਾਦਿਆਂ ਦੇ ਦਰਬਾਰ ਤੇ ਹੱਥ ਉੱਪਰ ਖੜੇ ਕਰਕੇ ਇੱਕ ਵਾਰੀ ਜਕਾਰਾ ਲਾ ਦੋ ਬੋਲੀਏ ਸੱਚੇ ਦਰਬਾਰ ਕੀ ਸੱਚੇ ਦਰਬਾਰ ਕੀ ਆਹਾਹਾ ਹੁਣ ਮੇਰੇ ਪੀਰ ਦੇ ਨਾਂ ਤੇ ਇੱਕ ਵਾਰੀ ਤਾੜੀ ਵਜਾ ਦਿਓ ਜਰਾ ਜ਼ੋਰਦਾਰ ਅਜੇ ਤਾੜੀ ਦੀ ਆਵਾਜ਼ ਬਹੁਤ ਘੱਟ ਹੈ ਤੁਹਾਨੂੰ ਮੈਂ ਦੱਸ ਦਿਆਂ ਭਾਈ ਕਿ ਤਾੜੀ ਉਹ ਨਹੀਂ ਵਜਾਉਂਦਾ ਜਿਹਨੇ ਕੋਈ ਕੰਮ ਹੁੰਦਾ ਹੈ ਤਾੜੀ ਉਹ ਨਹੀਂ ਵਜਾਉਂਦੇ ਜਿਹਨੇ ਕੋਈ ਕੰਮ ਹੁੰਦਾ ਹੈ ਨਗਸਾ ਪੀਰ ਕੇ ਨਾਮ ਪੇ ਤਾੜੀ ਉਹ ਵਜਾਉਂਦੇ ਹੈ ਜਿਨਕੇ ਹੱਥੋਂ ਮੇਂ ਕੰਮ ਹੁੰਦਾ ਹੈ ਚਲੋ ਤੁਹਾਡੀਆਂ ਖੂਬਸੂਰਤ ਤਾੜੀਆਂ ਤੇ ਸੰਗੀਤ ਦੀਆਂ ਮਧਰ ਧੁਨਾਂ ਦੇ ਨਾਲ ਤੁਹਾਡੀ ਨਜ਼ਰ ਤੁਹਾਡੀ ਜਾਣੀ ਪਛਾਣੀ ਉਹ ਸ਼ਖਸੀਅਤ ਜਿਨ੍ਹਾਂ ਨੂੰ ਅਨੇਕਾਂ ਵਾਰ ਗੋਲਡ ਮੈਡਲਾਂ ਦੇ ਨਾਲ ਸਨਮਾਨ ਮਿਲੇ ਨੇ ਆਪਣੇ ਦੇਸ਼ ਵਿੱਚ ਵੀ ਤੇ ਵਿਦੇਸ਼ਾਂ ਵਿੱਚ ਵੀ ਉਹ ਸ਼ਖਸੀਅਤ ਜਿਨ੍ਹਾਂ ਦੇ ਲਿਖੇ ਹੋਏ ਤਕਰੀਬਨ 3000 ਤੋਂ ਉੱਪਰ ਗੀਤਾਂ ਨੂੰ ਸਾਡੀਆਂ 250-300 ਆਡੀਓ ਕੈਸੈਟ ਦੇ ਰਾਹੀਂ ਤੁਸੀਂ ਸੁਣਿਆ ਹੈਲੋ ਚੈੱਕ ਹੈਲੋ ਓਕੇ
ਬਹੁਤ ਵਧੀਆ ਖੂਬਸੂਰਤ ਸਾਊਂਡ, ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕਬਾਦ ਮਹੇਸ਼ ਸਾਊਂਡ ਜੀ, ਬਹੁਤ ਸ਼ੁਕਰੀਆ। ਲੱਖ ਦਾਤਾ ਲਾਲਾਂ ਵਾਲਾ ਪੀਰ, ਪੀਰ ਨਿਗਾਹੇ ਵਾਲਾ ਪੀਰ, ਗੌਸ ਪਾਕ ਅਬਦੁਲ ਕਾਦਰ ਜਲਾਨੀ, ਗਿਆਰਵੀਂ ਵਾਲੀ ਸਰਕਾਰ ਅਤੇ ਨੌਗਾਜਾ ਪੀਰ ਜੀ ਦੇ ਦਰਬਾਰ 'ਤੇ ਇਕੱਤਰ ਹੋਈ ਸਾਰੀ ਸੰਗਤ ਨੂੰ ਸਾਡੀ ਪੂਰੀ ਪਾਰਟੀ ਵੱਲੋਂ ਦੋਵੇਂ ਹੱਥ ਜੋੜ ਕੇ ਜੈ ਪੀਰਾਂ ਦੀ। ਤੁਸੀਂ ਵੀ ਕਹਿ ਦਿਓ ਅੱਜ ਬਹੁਤ ਹੀ ਭਾਗਾਂ ਵਾਲੀ ਘੜੀ ਹੈ, ਖੁਸ਼ੀਆਂ ਵਾਲੀ ਘੜੀ ਹੈ। ਮੈਂ ਬਹੁਤ ਹੀ ਧੰਨਵਾਦੀ ਹਾਂ ਆਪਣੇ ਬੜੇ ਹੀ ਸਤਿਕਾਰਯੋਗ ਇਹ ਦਰਬਾਰ ਦੇ ਗੱਦੀ ਨਸ਼ੀ ਸੁਰਿੰਦਰ ਸ਼ਾਹ ਜੀ ਔਰ ਉਹਨਾਂ ਦੇ ਨਾਲ ਜਿੰਨੀਆਂ ਵੀ ਵਿਰਾਜਮਾਨ ਸ਼ਖਸੀਅਤਾਂ ਬੈਠੀਆਂ ਨੇ, ਪੀਰ ਫਕੀਰ ਬੈਠੇ ਨੇ, ਸੰਤ ਬੈਠੇ ਨੇ, ਮਹਾਂਪੁਰਸ਼ ਬੈਠੇ ਨੇ, ਸਾਰਿਆਂ ਨੂੰ ਮੇਰੇ ਵੱਲੋਂ ਮੇਰੀ ਪੂਰੀ ਪਾਰਟੀ ਵੱਲੋਂ ਪ੍ਰਣਾਮ ਹੈ, ਸਲਾਮ ਹੈ, ਅਦਾਬ ਹੈ, ਨਮਸਕਾਰ ਹੈ, ਸਤਿ ਸ਼੍ਰੀ ਅਕਾਲ। ਅੱਜ ਤੁਹਾਡੇ ਪਹਿਲੀ ਵਾਰੀ ਦਰਸ਼ਨ ਕਰ ਰਹੇ ਹਾਂ, ਸੋ ਬਾਬਾ ਜੀ ਦਾ ਹੁਕਮ ਹੋਇਆ ਤੁਹਾਡੇ ਚਰਨਾਂ ਵਿੱਚ ਹਾਜ਼ਰੀ ਭਰੀ ਹੈ। ਮੈਨੂੰ ਪੂਰੀ ਆਸ ਹੈ ਕਿ 1984 ਤੋਂ ਲੈ ਕੇ ਹੁਣ 2016 ਚੱਲਦਾ ਹੈ, 32 ਸਾਲਾਂ ਦੇ ਵਿੱਚ ਜੋ ਤੁਸੀਂ ਸਾਨੂੰ ਪਿਆਰ ਕੈਸਟਾਂ ਵਿੱਚ ਦਿੱਤਾ, ਫਿਲਮਾਂ 'ਚ ਦਿੱਤਾ, ਅੱਜ ਅਸੀਂ ਤੁਹਾਡੇ ਚਰਨਾਂ ਦੇ ਵਿੱਚ ਆਏ ਹਾਂ। ਸਾਨੂੰ ਤੁਸੀਂ ਆਪਣਾ ਆਸ਼ੀਰਵਾਦ ਦਿਓਗੇ, ਆਪਣਾ ਪਿਆਰ ਦਿਓਗੇ, ਜਿਹੜੇ ਗੀਤ ਤੁਸੀਂ ਸਾਡੀਆਂ ਕੈਸਟਾਂ ਰਾਹੀਂ ਸੁਣਦੇ ਹੋ, ਫਿਲਮਾਂ ਰਾਹੀਂ ਵੇਖਦੇ ਹੋ, ਅੱਜ ਤੁਹਾਡੀ ਨਜ਼ਰ ਉਹੀ ਅਸੀਂ ਗੀਤ ਉਹੀ ਕਵਾਲੀਆਂ ਪੇਸ਼ ਕਰ ਰਹੇ ਨੇ। ਸੋ ਜਿੰਨਾ ਸਮਾਂ ਵੀ ਸਾਨੂੰ ਮਿਲਿਆ, ਜਿੰਨਾ ਵੀ ਹੁਕਮ ਹੋਇਆ ਸਾਡੇ ਬਾਬਾ ਜੀ ਵੱਲੋਂ, ਅਸੀਂ ਉਹਨਾਂ ਜਿਹੜੀ ਹਾਜ਼ਰੀ ਭਰਨੀ ਹੈ, ਭਾਵੇਂ 3 ਘੰਟੇ ਸੁਣ ਲਓ, ਭਾਵੇਂ 4 ਘੰਟੇ ਸੁਣ ਲਓ, ਭਾਵੇਂ 5 ਘੰਟੇ, ਕਿਉਂਕਿ ਸਾਡੇ ਕੋਲ ਮੈਟਰ ਬਥੇਰਾ, ਪਰ ਤੁਹਾਡਾ ਪਿਆਰ ਚਾਹੀਦਾ, ਬਾਬਾ ਜੀ ਦਾ ਹੁਕਮ ਚਾਹੀਦਾ, ਆਸ਼ੀਰਵਾਦ ਚਾਹੀਦਾ। ਸੋ ਮੈਂ ਚਾਹਾਂਗਾ, ਕਿਉਂਕਿ ਟਾਈਮ ਕਾਫੀ ਲੇਟ ਹੋ ਗਿਆ, ਪਰ ਮੈਨੂੰ ਇੱਥੇ ਆ ਕੇ ਪਤਾ ਲੱਗਾ ਵੀ ਕਲਾਕਾਰਾਂ ਦੀ ਲਾਈਨ ਬਹੁਤ ਲੰਬੀ ਸੀ। ਸੋ ਇਹ ਬਾਬਾ ਜੀ ਦਾ ਪਿਆਰ ਹੈ ਕਿ ਸਾਰੇ ਕਲਾਕਾਰਾਂ ਨੂੰ ਟਾਈਮ ਮਿਲਿਆ, ਮਤਲਬ ਸਾਡਾ ਟਾਈਮ 1 ਵਜੇ ਸੀ, ਅਸੀਂ 12 ਵਜੇ ਤੋਂ ਆਏ ਸੀ, ਪਰ ਜਦੋਂ ਮੈਂ ਵੇਖਿਆ ਲਿਸਟ ਬਹੁਤ ਲੰਬੀ ਹੈ, ਅਤੇ ਫਿਰ ਕਿਉਂਕਿ ਬਾਬੇ ਦਾ ਹੁਕਮ ਹੋਣਾ ਚਾਹੀਦਾ, ਜਿਵੇਂ ਹੋਣਾ ਤਿਵੇਂ ਅਸੀਂ ਕਰਨਾ। ਸੋ ਮੈਨੂੰ ਪੂਰੀ ਆਸ ਹੈ ਕਿ ਮੈਂ ਅੱਜ ਥੋੜ੍ਹੀਆਂ ਗੱਲਾਂ ਥੋੜ੍ਹੀਆਂ ਘੱਟ ਕਰ ਲਾਂਗਾ। ਤੁਹਾਡੀਆਂ ਫਰਮਾਇਸ਼ਾਂ ਕਿੰਨੀਆਂ ਨੇ ਜਦੋਂ ਦੇ ਅਸੀਂ ਗੱਡੀ 'ਚ ਬੈਠੇ ਹਾਂ, ਕਾਫੀ ਮੇਰੇ ਵੀਰ ਆਏ ਨੇ ਜਿਨ੍ਹਾਂ ਨੇ ਸਾਨੂੰ ਫਰਮਾਇਸ਼ਾਂ ਕੀਤੀਆਂ ਨੇ, ਅਤੇ ਹੁਣੇ ਫਰਮਾਇਸ਼ ਆਈ ਹੈ ਤੇਰੇ ਨਾਮ ਮੈਂ ਲਾਈ ਜਾਂਦੇ ਜਾਨ ਲਾਲਾਂ ਵਾਲਿਆ, ਸਾਰੀਆਂ ਫਰਮਾਇਸ਼ਾਂ ਪੂਰੀਆਂ ਕਰਾਂਗੇ, ਪਰ ਆਰਾਮ ਦੇ ਨਾਲ ਸੁਣਦੇ ਜਾਇਓ, ਆਰਾਮ ਦੇ ਨਾਲ ਜਿੱਦਾਂ ਤੁਹਾਡਾ ਹੁਕਮ ਹੋਇਆ, ਕਿਉਂਕਿ ਅਸੀਂ ਤੁਹਾਡੇ ਵਾਸਤੇ ਆਏ ਹਾਂ, ਤੁਹਾਡਾ ਪਿਆਰ ਲੈਣ ਵਾਸਤੇ ਆਏ ਹਾਂ। ਸੋ ਬਹੁਤ ਖੂਬਸੂਰਤ ਲਾਈਨਾਂ ਨੇ ਕਿ ਪੀਰ ਮੇਰੇ ਜੀ ਨੂੰ ਯਾਦ ਕਰੇ ਉਹ ਲੋਕ ਨਿਰਾਲੇ ਹੁੰਦੇ ਨੇ, ਇਹ ਪੀਰ ਮੇਰਾ ਜੀ ਨੂੰ ਯਾਦ ਕਰੇ ਉਹ ਲੋਕ ਨਿਰਾਲੇ ਹੁੰਦੇ ਨੇ, ਫਿਰ ਹੋ ਜਾਏ ਰਹਿਮਤ ਜਿਹੜਾ, ਤੇ ਉਹ ਕਰਮਾਂ ਵਾਲੇ ਹੁੰਦੇ ਨੇ, ਉਹ ਭਾਗਾਂ ਵਾਲੇ ਹੁੰਦੇ ਆ, ਕਰਮਾਂ ਵਾਲੇ ਹੁੰਦੇ, ਜਿਹਨਾਂ 'ਤੇ ਰਹਿਮਤ ਹੋ ਜਾਂਦੀ, ਮੇਰੇ ਮਾਲਕ ਦੀ ਬਖਸ਼ਿਸ਼ ਹੋ ਜਾਂਦੀ ਹੈ। ਸਾਡੇ ਬਾਬਾ ਜੀ ਨੇ ਔਰ ਜਿਵੇਂ ਸਾਡੇ ਸੈਕਟਰੀ ਸਾਹਿਬ ਨੇ ਦੱਸਿਆ ਵੀ 2-2 ਡਿਊਟੀਆਂ ਨਿਭਾ ਰਹੇ ਨੇ, ਉਹ ਮਾਲਕ ਵੱਲੋਂ ਦਿੱਤੀਆਂ ਡਿਊਟੀਆਂ ਨੇ, ਉਹ ਮਾਲਕ ਵੱਲੋਂ ਦਿੱਤੇ ਰੁਤਬੇ ਨੇ, ਕਿਉਂਕਿ ਉਹ ਜਦੋਂ ਮਾਲਕ ਰਹਿਮਤ ਕਰ ਦਿੰਦਾ ਹੈ ਅਤੇ ਫਿਰ ਬੰਦਾ ਉਹਦੀ ਡਿਊਟੀ ਨਿਭਾਉਂਦਾ, ਪਰ ਜਿਹਨੂੰ ਇਸ ਗੱਲ ਦਾ ਗਿਆਨ ਹੋ ਜਾਂਦਾ ਅਤੇ ਉਹੀ ਇਹ ਕੰਮ ਕਰ ਸਕਦਾ, ਆਮ ਬੰਦਾ ਨਹੀਂ ਕਰ ਸਕਦਾ, ਇਹ ਕੰਮ ਬੜਾ ਔਖਾ ਹੈ। ਅਤੇ ਇਸ ਕਰਕੇ ਅੱਜ ਆਪਾਂ ਬਾਬਾ ਜੀ ਦੇ ਦਰ 'ਤੇ ਬੈਠੇ ਹਾਂ, ਹਾਜ਼ਰੀ ਲਾਉਣੀ ਹੈ, ਸਾਡਾ ਜਿੰਨਾ ਵੀ ਪ੍ਰੋਗਰਾਮ ਹੈ, ਜਿੰਨੇ ਵੀ ਸਾਡੇ ਗਾਣੇ ਆਏ ਨੇ, ਸਾਰੇ ਧਾਰਮਿਕ ਨੇ, ਸਾਰੇ ਪਰਿਵਾਰਕ ਨੇ, ਅਸੀਂ ਉਹੀ ਪੇਸ਼ ਕਰ ਰਹੇ ਨੇ। ਇਸ ਕਰਕੇ ਜਿਹੜਾ ਅੱਜ ਸਤਸੰਗ ਦਾ ਸਮਾਂ, ਜਿੱਥੇ ਗੁਰੂਆਂ ਦੀ ਗੱਲ ਹੋਵੇ, ਮਹਾਂਪੁਰਸ਼ਾਂ ਦੀ ਗੱਲ ਹੋਵੇ, ਜਿੱਥੇ ਗਿਆਨਵਾਨ ਦੀਆਂ ਗੱਲਾਂ ਹੋਣ, ਜਿੱਥੇ ਧਾਰਮਿਕ ਗੀਤ ਗਾਏ ਜਾਣ, ਕਵਾਲੀਆਂ ਗਾਈਆਂ ਜਾਣ, ਜਿੱਥੇ ਮਹਾਂਪੁਰਸ਼ਾਂ ਦਾ ਵਾਸਾ ਹੋਵੇ, ਪੀਰਾਂ ਫਕੀਰਾਂ ਦੀ ਰਹਿਮਤ ਹੋਵੇ, ਉਹ ਜਗ੍ਹਾ ਸਤਸੰਗ ਬਣ ਜਾਂਦੀ। ਸਤਸੰਗ ਜੀ, ਤੁਸੀਂ ਅੱਜ ਜਿੱਥੇ ਬੈਠੇ ਹੋ, ਇਹ ਇੱਕ ਘੜੀ ਜਿਹੜੀ ਤੁਹਾਡੀ ਉਹ ਸੱਚੀ ਦਰਗਾਹ ਵਿੱਚ ਪ੍ਰਵਾਨ ਹੋਣੀ ਹੈ, ਤੁਸੀਂ ਸਾਡੀ ਕਵਾਲੀ ਸੁਣੀ ਆ, ਉੱਥੇ ਅਮਲਾਂ ਦੇ ਹੋਣਿਆਂ ਨਵੇੜੇ, ਉੱਥੇ ਅਮਲਾਂ ਦੇ ਹੋਣਿਆਂ ਨਵੇੜੇ, ਕਿਸੇ ਦੀ ਤੇਰੀ ਜਾਤ ਪੁੱਛਣੀ, ਤੇਰਾ ਆਪਣਾ ਕੋਈ ਨਹੀਂ ਆਉਣਾ ਨੇੜੇ, ਕਿਸੇ ਦੀ ਤੇਰੀ ਬਾਤ ਪੁੱਛਣੀ, ਕਿਉਂਕਿ ਇਹ ਜਿਹੜੀਆਂ ਘੜੀਆਂ ਨੇ, ਇਹ ਸਤਸੰਗ ਦੀਆਂ ਘੜੀਆਂ ਨੇ, ਤੁਹਾਡਾ ਜਿਹੜਾ ਇੱਥੇ ਆਉਣਾ ਸਫਲ ਹੋ ਜਾਣਾ। ਜਿਨ੍ਹਾਂ ਨੇ ਮੇਲਾ ਵੇਖ ਕੇ ਚਲੇ ਜਾਣਾ, ਉਹਨਾਂ ਦੇ ਪੱਲੇ ਉਹ ਘੜੀਆਂ ਪੈਣੀਆਂ ਨੇ, ਉਹਨਾਂ ਦੇ ਪੱਲੇ ਮੇਲਾ ਰਹਿ ਜਾਣਾ, ਪਰ ਤੁਹਾਡੇ ਪੱਲੇ ਸਤਸੰਗ ਦੀਆਂ ਇਹ ਘੜੀਆਂ ਪੱਲੇ ਪੈਣੀਆਂ ਨੇ। ਕਰ ਸੱਚੇ ਨਾਮ ਦੀ ਕਮਾਈ ਦਿਲਾਂ ਮੇਰਿਆ, ਕਰ ਸੱਚੇ ਨਾਮ ਦੀ ਕਮਾਈ ਦਿਲਾਂ ਮੇਰਿਆ, ਹੋਣੀ ਜਿਹੜੀ ਆਖਰੀ ਸਹਾਈ ਦਿਲਾਂ ਮੇਰਿਆ। ਸੱਚੇ ਨਾਮ ਦੀ ਕਮਾਈ ਇਹ ਨਹੀਂ ਵੀ ਜਿਹੜੀਆਂ ਅਸੀਂ ਬਹੁਤ ਵੱਡੀਆਂ ਕੋਠੀਆਂ ਪਾ ਲਈਆਂ ਨੇ, ਧੰਨ ਦੌਲਤ ਬਹੁਤ ਇਕੱਠੀ ਕਰ ਲਈ ਹੈ, ਜਾਂ ਬਹੁਤ ਸ਼ੋਹਰਤ ਪੈਦਾ ਕਰ ਲਈ ਹੈ, ਵੱਡੇ ਵੱਡੇ ਕਾਰੋਬਾਰ ਚਲਾ ਰਹੇ, ਨਹੀਂ, ਸੱਚੇ ਨਾਮ ਦੀ ਕਮਾਈ ਇਹੀ ਹੈ। ਆਪਾਂ ਸਤਸੰਗ ਵਿੱਚ ਬੈਠੇ ਹਾਂ, ਪੀਰਾਂ ਫਕੀਰਾਂ ਦੇ ਚਰਨਾਂ ਵਿੱਚ ਬੈਠੇ ਹਾਂ, ਇਹਨਾਂ ਤੋਂ ਗਿਆਨ ਲੈ ਰਹੇ ਹਾਂ, ਜਾਂ ਨੇਕੀਆਂ ਕਰ ਰਹੇ ਹਾਂ, ਇਸ਼ਾਈਆਂ ਕਰ ਰਹੇ ਹਾਂ, ਇਬਾਦਤ ਕਰ ਰਹੇ ਹਾਂ, ਭਗਤੀ ਕਰ ਰਹੇ ਹਾਂ, ਸੱਚੇ ਨਾਮ ਦੀ ਕਮਾਈ ਇਹੀ ਹੈ। ਆਓ ਤੁਹਾਡੀ ਸੇਵਾ 'ਚ ਖੂਬਸੂਰਤ ਗੀਤ ਦੇ ਨਾਲ ਪ੍ਰੋਗਰਾਮ ਨੂੰ ਤਰਤੀਬ ਦਈਏ। ਪੀਰ ਮੇਰੇ ਦਾ ਰੋਜ਼ਾ ਸੋਹਣਾ, ਸਭ ਨੂੰ ਲੱਗਦਾ ਹੈ ਮਨਮੋਹਣਾ, ਇਹਦੇ ਵਰਗਾ ਹੋਰ ਨਹੀਂ ਹੋਣਾ,
पूरे ही संसार से अच फुल वर्खा हो रही है मेरे पीर दरबार से थोड़ी सेवा के बड़ी बड़ी
सत्संग बैठे हो हाजरी भर रहे हो नगजा पीर जी के दरबार से इशियाधारी जी के दरबार से जो सा कोई भी गीत या कवाली समाप्त होदो तुम बाबा के नाते ताड़ी जरूर बजानी है। वो दो फायदे ने एक तो थोड़ी इतने हाजरी लगेगी दूजा थोड़े वालों सानू आशीर्वाद मिलेगा थोड़ा प्यार मिलेगा असं थोड़ा प्यार ही लैन वास्ते आए हैं थोड़े इसे प्यार ने सू 32-33 साल तो यह माण बख्शिया सो जरूर ताड़ी लानी है जो सात कोई भी समाप्त हो। सो असी गल की सी फुलों की वरखा की मालक के दरबार से किमें रौनक लगिया ने किमें भंडारे लगे ने किमें फुलों की वरखा हो रही है तो उधर ख्वाजा साहब ने पानी की वरखा भी की है वो भी तुम वेख लिया। तो जिन्हें महापुरश बैठे ने साडे बाबा जी बैठे ने जिन्हें भी दरबार से आए हैं संत बैठे ने फकीर बैठे ने और तुहाडे सारे वालों नोटा की वरखा की गई है बहुत सारा आशीर्वाद दिता गया बहुत सारा प्यार दिता गया साढ़े वीर कुलविंदर सिंह जी सब इंस्पैक्टर साहब उन्होंने वालों भी प्यार बख्शा गया आशीर्वाद दिता गया तो थोड़ा आशीर्वाद है थोड़ा प्यार ही है साढ़े वास्ते। मैं सारे का नाम नहीं जानता पर जिस दरबार से बैठे हो मेरा नगजा पीर मेरा लख दाता लाला वाला पीर पीर नगाहे वाला पीर गौस पा जी थोड़े सारे नाम जानते हैं
जिन्हें भी खजाने जो माया आई है दाता जी खजाने भरपूर कर मेहर प्रयाद रखन मैं अपने वालों सारी पार्टी वालों धनवादी हाँ और तुहाडी सेवा दे विच अगली खूबसूरत गल करन लगे रोज़ सवेरे ए प्लस चैनल पर तुसी साडा प्रोग्राम देख रहे हो बहुत सारे कलाकारां दा सवेरे 7 बजे तो 8 बजे तक प्रोग्राम सांझा दरबार उहदे विच इक साडा खूबसूरत गीत चलिया है साइयां दी कृपा नाल ही सब काम हो रहा है करदा करवाउंदा आप मेरा नाम हो रहा हर बंदा कहिंदा है आ कम मैं कीता है वड्डियां वड्डियां बिल्डिंगां बना दियां जे वड्डे वड्डे कारोबार कर ले बंदा कहिंदा मैं कीता है पर नहीं सब कुछ यो यो करने वाला दुख दलिद्र हारने वाला सब दियां झोलियां भरने वाला लै जाओ सज्जना भर के पर बंदे आ रह उस रब तो डर के क्योंकि उही सब कुछ करने वाला वो बंदे को करवाउंदा है आप जो भी करते हैं आप कुछ नहीं करते जो रहमत होंगी कर्मनवाजी होती है तो फिर बंदा वो काम करता है उन्होंने माण मिलते उन्होंने इज्जत मिलती है उन्हें शोहरत मिलती है सो मैं अपनी जिंदगी की कहानी 32 साल जो असी गाना शुरू किया उदों तो लैके साडा सफर 32 साल इदा रहा अपनी पूरी जिंदगी की कहानी मैं एक गीत लिखा वैसे हर इंसान की कहानी है क्योंकि हर इंसान जो रब को मानता है उसके उत्तर समाज की बख्शिश होंगी है तो वह समा बदलता जाता है ये साड़ी पार्टी का किमें समा बदलिया असी सैकलों के प्रोग्राम करते करते किमें गड्डिया के आए किमें गड्डिया तो जहाजा के आए किमें पूरी दुनिया के प्रोग्राम किए वो मैं कहानी जी वीडियो बनाई है वो गीत थोड़ी नज़र कर लगा कहानी सारिया की है पर इस गीत राही कहानी मैं अपनी पेश कर लग्या साइया की कृपा नाल ही सब काम हो रहा है।